ਤੇਰਾ ਕੌਣ ਵਿਚਾਰਾ ਓਏ ਦੁੱਲਾ ਭੱਠੀ ਵਾਲਾ ਓਏ ਦੁੱਲੇ ਦੀ ਧੀ ਵੀ ਆਈ ਓਏ ਸਵੇਰ ਸ਼ੱਕਰ ਪਾਈ ਓਏ ਅੱਗੋ ਬੋਲਦੇ ਬੋਲੋ ਬੋਲੋ ਕਿੱਡੀ ਦਾ ਬੋਲੋ ਨਹੀਂ ਹੋਈ ਜੜੇ ਓਏ ਹੋਏ ਕਰੀ ਚੱਲੋ ਓਏ ਗਾੜੀ ਮਾਰ ਪਟਿਆਲਾ ਮੀਡੀਆ ਕਲੱਬ ਜਿੰਦਾਬਾਦ ਪਟਿਆਲਾ ਮੀਡੀਆ ਕਲੱਬ ਜਿੰਦਾਬਾਦ मैं नवदीप ढिंगरा प्रधान पटियाला मीडिया क्लब अज जी लोहड़ी का त्यौहार असं मना रहे हैं पटियाला मीडिया क्लब की नवी टीम चुनी गई है सो लोहड़ी के त्यौहार नाल मीडिया क्लब के इसकी शुरुआत की गई है तो उम्मीद करते हैं कि सारे लिए पवित्र लोहड़ी है जिहड़े अगले दिनों दे चंगा भविख लैके आएगी धन्यवाद थोनू प्रधान बनाया गया देखो बड़ा यंग प्रधान बने मीडिया क्लब बड़ी खुशी की गल है तो तुम इस जिम्मेदारी किस तरह निभाओगे जी बड़ी वड्डी जिम्मेवारी मेरे साथियों ने मैनूं सौंपी है ते मैं विश्वास दवाउंदा कि पत्रकार भाईचारे ते क्लब दी बेहतरी दे लई सारी टीम रल मिल के ही सारे सहयोगी पत्रकार साथियों दे नाल मिल के क्लब दीआं बुलंदियां तक लैके जावांगे इह किन्ने सालां तों क्लब चल रिहा है इह क्लब दा की मकसद है मीडिया वाले दा फायदा करना अपने मैंबरां दा कि वैसे आपां बस प्रेस कॉन्फ्रेंस करन तक सीमित रखणा पटियाला मीडिया क्लब करीब 10 साल तों जिहड़ा होंद विच आया होया ते उदों ही क्लब वल्लों सिर्फ मैंबरशिप लई नहीं पत्रकारां दे सहयोग लई कम्म ਕੀਤਾ ਜਾ ਰਿਹਾ ਪੱਤਰਕਾਰੀ ਦੀ ਬਿਹਤਰੀ ਲਈ ਕੰਮ ਕੀਤਾ ਜਾ ਰਿਹਾ ਪਟਿਆਲਾ ਮੀਡੀਆ ਦੇ ਕਲੱਬ ਵਿੱਚ ਸਮੇਂ-ਸਮੇਂ ਤੇ ਕਲਚਰ ਪ੍ਰੋਗਰਾਮ ਸੱਭਿਆਚਾਰ ਦੇ ਲਈ ਪੱਤਰਕਾਰਾਂ ਦੇ ਪਰਿਵਾਰ ਦੇ ਸਿਹਤ ਸਾਂਭ ਲਈ ਵੀ ਬੜੇ ਪ੍ਰੋਗਰਾਮ ਕੀਤੇ ਗਏ ਨੇ ਪਿਛਲੇ ਸਮੇਂ ਦੌਰਾਨ ਕੁਝ ਪੱਤਰਕਾਰ ਜਾਂ ਫੋਟੋਜਰਨਲਿਸਟ ਜਾਂ ਕੋਈ ਵੀ ਤੁਹਾਡੇ ਮੈਂਬਰ ਪੁਰਾਣੇ ਸਮੇਂ ਤੋਂ ਜੁੜੇ ਹੋਏ ਆ ਉਹਨਾਂ ਦੀ ਲੋੜ ਹੁੰਦੀ ਹੈ ਕਿਸੇ ਅਫਸਰ ਕੋਲ ਜਾਣਾ ਹੁੰਦਾ ਹੈ ਤੁਹਾਡੇ ਪੁਰਾਣੇ ਮੈਂਬਰ ਜਾਂ ਕੋਈ ਨਾਲ ਨਹੀਂ ਤੁਰੇ ਅਗਲੇ ਦੀ ਮਦਦ ਨਹੀਂ ਮੈਂ ਐਦਾਂ ਕਿਉਂ ਹੈ मैं हमेशा ही पत्रकार साथियों नूं बेनती करदा कदे भी किसी नूं भी किसी भी तरह की लोड़ होवे तां उह मीडिया क्लब की टीम या मीडिया क्लब के नाल आ के संपर्क कर सकदा मीडिया क्लब की पूरी टीम है जिहड़ी हमेशा सहयोग दे लई नाल खड़ेगी मोढे दे नाल मोढा ला के खड़ेगी आ जाओ जी आओ सारे ये चाहिए अग वर्गी फोटो सरबजीत सिंह पंगू पटियाला मीडिया क्लब का साबका प्रधान अज तुहाडे क्लब इलेक्शन तो बाद लोहड़ी मनाई जा रही है तुसी की मैसेज देना चाहते अपने मेरे 2 दिन पहला ही साढ़े पटियाला मीडिया क्लब के सारे अहदेदारां दी चोण हुई है सारे बिना मुकाबला चुने गए ने ते नवदीप सिंह ढींगरा जी जिहड़े पंजाबी जागरण के स्टाफ रिपोर्टर ने वह पटियाला मीडिया क्लब के प्रधान बने ने ऐतकी साडे क्लब का फैसला सी वी सारी जिहड़ी टीम है नौजवानों की बनाउणी है इसी तरह सकत्तर जनरल ने रणधीर सिंह रणवीर सिंह राणा जी भास्कर तो खुशवीर सिंह तूर कैशियर ने सचखंड अखबार तो करम प्रकाश जी मीत प्रधान ने द ट्रिब्यून तो ਅਤੇ ਇਵੇਂ ਜਿੰਨੇ ਵੀ ਅਹੁਦੇਦਾਰ ਨੇ ਸਾਰੇ ਨੌਜਵਾਨ ਆਉਂਦੇ ਅਤੇ ਇਹ ਅਸੀਂ ਕਲੱਬ ਜਿਹੜਾ ਸਾਡਾ 2012 ਤੋਂ ਚੱਲ ਰਿਹਾ ਕਲੱਬ ਦੇ ਪਹਿਲੇ ਪ੍ਰਧਾਨ ਸੀ ਰਵੇਲ ਸਿੰਘ ਭਿੰਡਰ ਉਦੋਂ ਬਾਅਦ ਮੈਨੂੰ ਸੇਵਾ ਦਾ ਮੌਕਾ ਮਿਲਿਆ ਮੇਰੇ ਤੋਂ ਬਾਅਦ ਗਗਨ ਤੇਜਾ ਮੈਡਮ ਨੇ ਦਾ ਟ੍ਰਿਬਿਊਨ ਦੇ ਉਹ ਰਹੇ ਨੇ ਫਿਰ ਅਜੀਤ ਅਖਬਾਰ ਤੋਂ ਗੁਰਪ੍ਰੀਤ ਚੱਠਾ ਜੀ ਨੇ ਵੀ ਪ੍ਰਧਾਨਗੀ ਕੀਤੀ ਉਦੋਂ ਬਾਅਦ ਦਾ ਟ੍ਰਿਬਿਊਨ ਦੇ ਸੀਨੀਅਰ ਜਰਨਲਿਸਟ ਨੇ ਅਮਨਸੂਦ ਜੀ ਉਹ ਪ੍ਰਧਾਨ ਸੀ ਅਤੇ ਹੁਣ ਨਵਦੀਪ ਢੀਂਗਰਾ ਜੀ ਪ੍ਰਧਾਨ ਬਣੇ ਨੇ ਅਤੇ ਇਸ ਸਮੇਂ ਦੌਰਾਨ ਭਾਵੇਂ ਕਿ ਪਹਿਲਾਂ ਹੋਰ ਵੱਖ ਵੱਖ ਸਮਾਗਮ ਹੁੰਦੇ ਰਹੇ ਨੇ ਪਰ ਕਲੱਬ ਵੱਲੋਂ ਲੋਹੜੀ ਦਾ ਜਿਹੜਾ ਤਿਉਹਾਰ ਹੈ ਪਹਿਲੀ ਵਾਰੀ ਮਨਾਇਆ ਜਾ ਰਿਹਾ ਦੋਏ ਗੱਲਾਂ ਹੋ ਗਈਆਂ ਲੋਹੜੀ ਦਾ ਤਿਉਹਾਰ ਵੀ ਹੋ ਗਿਆ ਅਤੇ ਸਾਡੇ ਕਲੱਬ ਦੀ ਜਿਹੜੀ ਹੈ ਨਵੀਂ ਟੀਮ ਦੀ ਜਿਹੜੀ ਨਵੀਂ ਸ਼ੁਰੂਆਤ ਹੈ ਉਹ ਅੱਜ ਲੋਹੜੀ ਮਨਾ ਕੇ ਕੀਤੀ ਗਈ ਹੈ ਮੈਂ ਪਰਮਜੀਤ ਸਿੰਘ ਪਰਵਾਨਾ ਸਾਬਕਾ ਜੁਆਇੰਟ ਸੈਕਟਰੀ ਪਟਿਆਲਾ ਮੀਡੀਆ ਕਲੱਬ ਬੜਾ ਅੱਜ ਖੁਸ਼ੀ ਦਾ ਮੁਕਾਮ ਹੈ ਪਟਿਆਲਾ ਮੀਡੀਆ ਕਲੱਬ ਦੀ ਨਵੀਂ ਟੀਮ ਜੋ ਨਵਦੀਪ ਢੀਂਗੜਾ ਹੋਰਾਂ ਦੀ ਅਗਵਾਈ ਵਿੱਚ ਚੁਣੀ ਗਈ ਹੈ ਪਰ ਬੜੀ ਖੁਸ਼ੀ ਦੀ ਗੱਲ ਇਹ ਵੀ ਹੈ ਕਿ ਅਸੀਂ ਇਸ ਟੀਮ ਨੂੰ ਐਤਕੀ ਕੋਈ ਚੋਣ ਨਹੀਂ ਹੋਈ ਬਿਲਕੁਲ ਬਿਨਾਂ ਮੁਕਾਬਲਾ ਇਹ ਸਾਰੀ ਟੀਮ ਅਸੀਂ ਚੁਣੀ ਹੈ ਔਰ ਇਸ ਟੀਮ ਨੂੰ ਵਧਾਈ ਦਿੰਦੇ ਹੋਏ ਅਸੀਂ ਪਹਿਲੀ ਲੋਹੜੀ ਇਸ ਟੀਮ ਦੀ ਇਸ ਖੁਸ਼ੀ ਦੇ ਮੌਕੇ ਲੋਹੜੀ ਦਾ ਤਿਉਹਾਰ ਮਨਾ ਰਹੇ ਹਾਂ ਸਾਰੇ ਕਲੱਬ ਦੇ ਮੈਂਬਰ ਇਸ ਵੇਲੇ ਪਹੁੰਚੇ ਨੇ ਔਰ ਬੜੀ ਖੁਸ਼ੀ ਦਾ ਮਾਹੌਲ ਹੈ ਪਰਮਾਤਮਾ ਕਰੇ ਪਟਿਆਲਾ ਮੀਡੀਆ ਕਲੱਬ ਦੇ ਵਿਹੜੇ ਵਿੱਚ ਇਸੇ ਤਰ੍ਹਾਂ ਰੌਣਕਾਂ ਲੱਗਦੀਆਂ ਰਹਿਣ ਅਸੀਂ ਇੱਕ ਦੂਜੇ ਨਾਲ ਮੇਲ ਮਿਲਾਪ ਬਣਾਈ ਰੱਖੀਏ ਭਰਾਤਰੀ ਭਾਈਚਾਰਾ ਸਾਡਾ ਵੱਧਦਾ ਰਹੇ ਔਰ ਸਮਾਜ ਲਈ ਪੱਤਰਕਾਰ ਜੋ ਕਰਨਾ ਚਾਹੁੰਦੇ ਨੇ ਉਹਦਾ ਅਹਿਦ ਕਰਦੇ ਹੋਏ ਸਮਾਜ ਲਈ ਵੀ ਆਪਣਾ ਪੂਰਾ ਯੋਗਦਾਨ ਪਾਉਣ ਇਸ ਸ਼ੁਭ ਮੌਕੇ 'ਤੇ ਮੇਰੀਆਂ ਸ਼ੁਭ ਇੱਛਾਵਾਂ ਨੇ
नवदीप टिंगड़ा होरां नूं और उन्हां दी समुची टीम नूं। शहर वासियों नूं कोई मैसेज देना चाहुंदे? शहर वासियों नूं देखो हुण जिहड़ी स्थिति बनी हुई है, वैसे असी बहुत लापरवाह होए पए हां। ओमिक्रोन दा जिहड़ा इस वेले कहर चल रहा है, और असी सानू महसूस करना चाहिए, समझना चाहिए, और डिस्टेंस दूरी रखनी चाहिए है, मास्क लाना चाहिए। देखो मैं तो मास्क रखा, वो तुहाडे कहण ते मैं मास्क लाया, ते सानू थोड़ी जी सूझबूझ वरत के पालना करनी चाहिए है। जो प्रिकॉशनस सानू कहिंदे ने सियाणे डॉक्टर साहिबान, उन्हां दी पालना करनी चाहिए ताकि असी इस महामारी तो आप भी बच सकीए और बाकी नूं अपने आले दुआले ने जिहड़े उन्हां नूं भी उस तों बचा सकीए। मेरा नाम रणधीर सिंह राणा है जी। मैं मैनूं जिम्मेवारी जिहड़ी दित्ती गई है सेवा उस 71 जनरल दी दित्ती गई है। ਤੇ ਇਸ ਵਾਰ ਤੁਸੀਂ ਦੇਖੋ ਪਟਿਆਲਾ ਮੀਡੀਆ ਕਲੱਬ 'ਚ ਲੋਹੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਪਹਿਲੀ ਵਾਰ, ਅਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਆਪਣੇ ਮੈਂਬਰ? ਇਹ ਸਾਡੀ ਟੀਮ ਦਾ ਪਹਿਲਾ ਪ੍ਰੋਗਰਾਮ ਹੈ, ਜਿਹੜੀ ਨਵੀਂ ਟੀਮ ਸਾਡੀ ਬਣੀ ਹੈ, ਉਹਨਾਂ ਨੇ ਇੱਥੇ ਪ੍ਰੋਗਰਾਮ ਲੋਹੜੀ ਦਾ ਰੱਖਿਆ। ਅਸੀਂ ਇਸ ਪ੍ਰੋਗਰਾਮ 'ਤੇ ਅਸੀਂ ਸ਼ੁਰੂਆਤ ਕਰਨ ਜਾ ਰਹੇ ਹਾਂ ਆਪਣੀ ਨਵੀਂ ਪਾਰੀ ਦੀ, ਅਤੇ ਸਾਰੇ ਪੱਤਰਕਾਰ ਭਾਈਚਾਰੇ ਨੂੰ ਇਹ ਸੰਦੇਸ਼ ਹੈ ਕਿ ਕਲੱਬ ਜਿਹੜਾ ਹੈਗਾ ਹਰ ਮੀਡੀਆ ਦੇ ਨਾਲ ਖੜ੍ਹਾ, ਸਾਰੇ ਭਾਈਚਾਰੇ ਦੇ ਨਾਲ ਖੜ੍ਹਾ, ਔਰ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੈ, ਸਮਾਜਿਕ ਸਹਿਚਾਰ ਜਿਹੜਾ ਹੈਗਾ ਹੋਰ ਵਧੇ, ਭਾਈਚਾਰਾ ਵਧੇ, ਅਸੀਂ ਇਹੀ ਮੱਥਾ ਟੇਕਿਆ ਔਰ ਇਹੀ ਅਰਦਾਸ ਕੀਤੀ ਹੈ। थैंक यू। ਸ਼ਵੀਰ ਸਿੰਘ ਤੂਰ ਜੀ, ਮੈਂ ਪਟਿਆਲਾ ਮੀਡੀਆ ਕਲੱਬ ਦਾ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਹੈਗੀ ਉਹ ਕੈਸ਼ੀਅਰ ਦੇ ਤੌਰ 'ਤੇ ਪੂਰੀ ਟੀਮ ਵੱਲੋਂ ਮੈਨੂੰ ਸੌਂਪੀ ਗਈ ਆ, ਅਤੇ ਜਿਹੜਾ ਅੱਜ ਅਸੀਂ ਇੱਥੇ ਪਲੇਠਾ ਪ੍ਰੋਗਰਾਮ ਵੀ ਕਰ ਰਹੇ ਹਾਂ, ਜਿਹੜੀ ਆਪਣੀ ਟੀਮ ਦੀ ਸ਼ੁਰੂਆਤ ਕੀਤੀ ਹੈਗੀ ਉਹ ਅੱਜ ਲੋਹੜੀ ਬਾਲ ਕੇ ਅਤੇ ਅਰਦਾਸ ਕਰਕੇ ਕੀਤੀ। ਜਿਹੜੀ ਸਾਡੀ ਟੀਮ ਹੈਗੀ ਇਹ ਅੱਗੇ ਜੋ ਸਾਡੀ ਪਰਫੋਰਮੈਂਸ ਰਹੇਗੀ ਅਸੀਂ ਲਗਾਤਾਰ ਇਹਨੂੰ ਇਨਬਿਨ ਚੱਲਦਾ ਰੱਖੀਏ, ਅਤੇ ਜੋ ਪੱਤਰਕਾਰੀ ਦੇ ਖੇਤਰ ਵਿੱਚ ਅਸੀਂ ਜਿਹੜੇ ਇੱਕ ਨਵੇਂ ਦਿਸਹੰਦੇ ਜਿਹੜੇ ਅਸੀਂ ਉਹਨਾਂ ਨੂੰ ਮਤਲਬ ਲਾਗੂ ਕਰੀਏ ਅਤੇ ਸਾਰੇ ਪੱਤਰਕਾਰਾਂ ਲਈ ਇੱਕ ਚਾਨਣ ਮੁਨਾਰਾ ਬਣੀਏ। ਤੁਸੀਂ ਆਪਣੇ ਸ਼ਹਿਰ ਵਾਸੀ ਦੇ ਮੀਡੀਆ ਕਲੱਬ ਦੇ ਮੈਂਬਰ ਨੂੰ ਕੀ ਸੰਦੇਸ਼ ਦੇ ਜੀ? ਕਰੋਨਾ ਦਾ ਦੌਰ ਚੱਲ ਰਿਹਾ, ਬੜਾ ਮੁਸ਼ਕਿਲ ਹੈ, ਮੀਡੀਆ ਵਾਲਿਆਂ ਨੂੰ ਕੰਮ ਕਰਨਾ ਵੀ ਬੜਾ ਮੁਸ਼ਕਿਲ ਹੈ, ਤਾਂ ਖਤਰੇ ਤੋਂ ਘੱਟ ਨਹੀਂ ਹੈ, ਠੀਕ ਹੈ, ਕੀ ਸੰਦੇਸ਼ ਦੇਣਾ ਚਾਹੁੰਦੇ? ਸੰਦੇਸ਼ ਤਾਂ ਮੇਰਾ ਇਹੀ ਆ ਵੀ ਜਿਹੜਾ ਇਹ ਕਰੋਨਾ ਦਾ ਕਹਿਰ ਹੈਗਾ ਅਤੇ ਇਹਨੂੰ ਰੋਕਣ ਲਈ ਜਿਹੜਾ ਸਾਡਾ ਮੀਡੀਆ ਹੈਗਾ ਅਤੇ ਉਹ ਵੀ ਆਪਣੀ ਵਿਸ਼ੇਸ਼ ਭੂਮਿਕਾ ਨਿਭਾ ਰਿਹਾ, ਭਾਵੇਂ ਕਿ ਸਾਨੂੰ ਆਪਣੀ ਜ਼ਿੰਮੇਵਾਰੀ ਇਸ ਕਰੋਨਾ ਕਾਲ ਦੇ ਵਿੱਚ ਅੱਗੇ ਹੋ ਕੇ ਫਰੰਟ ਲਾਈਨ ਯੋਧੇ ਦੇ ਤੌਰ 'ਤੇ ਨਿਭਾਉਣੀ ਪੈ ਰਹੀ ਆ, ਪਰ ਅਸੀਂ ਜਿਹੜੇ ਘਰ ਬੈਠੇ ਲੋਕ ਨੇ ਉਹਨਾਂ ਨੂੰ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਉਹ ਜਿਹੜਾ ਕਰੋਨਾ ਤੋਂ ਆਪਣਾ ਬਚਾਅ ਰੱਖਣਾ ਅਤੇ ਜਿਹੜੇ ਸਰਕਾਰ ਵੱਲੋਂ ਨਿਯਮਾਂ ਤਹਿਤ ਹੀ ਜੋ ਦਿੱਤੇ ਗਏ ਨੇ ਉਹਨਾਂ ਨੂੰ ਅਪਣਾ ਕੇ ਹੀ ਜੋ ਆਪਣੇ ਬਾਹਰ ਦੇ ਜਾਂ ਆਪਣੇ ਰੋਜ਼ਾਨਾ ਦੇ ਕੰਮ ਕਰਨ ਅਤੇ ਜੋ ਫਾਲਤੂ ਦੇ ਤੌਰ 'ਤੇ ਮਤਲਬ ਬਾਹਰ ਨਿਕਲ ਤੋਂ ਗੁਰੇਜ਼ ਕਰਨ। ਅਤੇ ਰਾਜਨੀਤਿਕ ਜਿਹੜੇ ਲੀਡਰ ਕੈਂਡੀਡੇਟ ਆ ਉਹਨਾਂ ਨੂੰ ਕੀ ਸੰਦੇਸ਼ ਹੈ? ਰਾਜਨੀਤਿਕ ਲੀਡਰਾਂ ਤੋਂ ਸੰਦੇਸ਼ ਇਹੀ ਹੈ ਕਿ ਜੋ ਚੋਣ ਕਮਿਸ਼ਨ ਨੇ ਪਹਿਲਾਂ ਹੀ ਉਹਨਾਂ ਨੂੰ ਸੰਦੇਸ਼ ਇਹੋ ਦਿੱਤਾ ਕਿ ਜਿਹੜੀਆਂ ਉਹਨਾਂ ਦੀਆਂ ਵੱਡੀਆਂ ਵੱਡੀਆਂ ਰੈਲੀਆਂ ਨੇ ਉਹਨਾਂ 'ਤੇ ਮਤਲਬ ਇੱਕ ਤਰ੍ਹਾਂ ਦੀ ਰੋਕ ਲਗਾ ਦਿੱਤੀ ਆ, ਅਤੇ ਉਹਨਾਂ ਨੂੰ ਡਿਜੀਟਲ ਜਿਹੜਾ ਆਪਣਾ ਹੈਗਾ ਪ੍ਰਚਾਰ ਆ ਉਹ ਕਰਨ ਦੀ ਸਲਾਹ ਦਿੱਤੀ ਗਈ ਆ, ਅਤੇ 5 ਵਿਅਕਤੀਆਂ ਤੋਂ ਜ਼ਿਆਦਾ ਜਿਹੜੇ ਉਹਨਾਂ ਨੂੰ ਇਹ ਕਿਹਾ ਗਿਆ ਵੀ 5 ਵਿਅਕਤੀਆਂ ਦੇ ਨਾਲ ਹੀ ਆਪਣਾ ਘਰ ਘਰ ਜਾ ਕੇ ਚੋਣ ਪ੍ਰਚਾਰ ਕਰ ਸਕਦੇ ਨੇ, ਅਤੇ ਰਾਜਨੀਤਿਕ ਲੋਕਾਂ ਨੂੰ ਇਹ ਸੁਨੇਹਾ ਕਿ ਉਹ ਜਿਹੜੇ ਚੋਣ ਕਮਿਸ਼ਨ ਦੀਆਂ ਸ਼ਰਤਾਂ ਦੇ ਅਧੀਨ ਹੀ ਆਪਣਾ ਪ੍ਰਚਾਰ ਕਰਨ ਤਾਂ ਜੋ ਵੋਟਾਂ ਦੀ ਖਾਤਰ ਆਮ ਲੋਕਾਂ ਦੀ ਸੁਰੱਖਿਆ ਨੂੰ ਦਾਅ 'ਤੇ ਨਾ ਲਾਇਆ ਜਾਵੇ।